अकाली विधायक बिक्रम जीठिया ने एक प्रेस कॉन्फ्रेंस करदिया कहा कि पंजाब दे विच आमन कानून की स्थिति बहुत खराब है। कुछ दिन पहला श्री राम दा फरीदकोट विच कतल कर दिता गया सी अते हुण अकाली आगू दे भरा जो तीन बार विधायक सन उन्हां नूं दिन वेले गोलियां मारन की कोशिश की गई सी। उसनू साबका विधायक के घर के बाहर भी गोली मारन की कोशिश की गई। पिंड मियाबिंड का सरपंच गोलियां चला रहा है। अगवा करन अते जबरदस्ती करन दे 10 मामले पहला ही दर्ज ने। बैंक लुट का मामला दर्ज है, चोरी का मामला दर्ज है, NDPS का मामला दर्ज है। SSP ने 307 का केस दर्ज कर लिया है, पर 24वीं वारदात 72 घंटे के बाद अजे तक कोई भी गिरफ्तारी नहीं हो सकी। SHO के गिरफ्तार ना करने दबाव बनाया गया है। होर की कहा उन्होंने, आओ देखते हैं। वजीर झंडे हले भी झूल रहे थे, इनक्वायरी करने वाले अफसर वो सारे टंग दे, जिन्होंने पर्दा फाश किया सी एडिशनल चीफ सैकटरी साहब सन उन्होंने खुडे लाइन लाया हो। इसलिए काम तो किया कोई नहीं। मैं लगता इन्होंने शायद 2-4 होर जड़े सज्जे खब्बे बैठे वह भी लिया के पंजाब से रख लेने तो उन्होंने नौ ती वोटा मंगनियाँ फिर, क्योंकि काम तो कोई किया ना। SC स्कॉलरशिप, ना बिजली का, ना सोशल वेलफेयर स्कीम, ना डिवेलपमेंट, हुण तां इन्हां दे नौ ती है ड्रा धमका के वोटा लै लो। बजट च आला अलामा इकबाल दा शेर जिवें पहला सुणाउंदे हो शेरो शायरी ते चल आपदे घर नूं मैं आपदे घर नूं। देखो मुलाजम वर्ग, तुसीं वेखो मुलाजम अपना किन्ना डिसहार्टनड है, किन्ना दुखी है, किड्डा परेशान है। 19 तो तुसीं भी किसे ना किसे कंपनी च जॉब करते हो, थोड़े जे TA DA थोड़े पत्ते रोकते जान, थोनू पत्ते मिलन ना। पंजाब पे स्केल नू पासे रखता गया होवे, कहो जी सेंट्रल पे स्केल अडोप्ट करो। 6-7 हज़ार करोड़ इन्हों का TA DA का सरकार खाई बैठी है, उत्तों की पे कमीशन लागू नहीं कर रहे। तो जिहड़ी सरकार दा हालात बड़े पे होण, उन्होंने की दे देना, की कर दे, किसान खुदकुशी रुक नहीं रही। ਕਿਹੜੇ ਕੰਮ 'ਚ ਪਾਸ ਹੈ ਤੁਸੀਂ ਆਪ ਦੱਸ ਦਿਓ। ਅੱਜ ਰੌਲਾ SC ਸਕਾਲਰਸ਼ਿਪ ਦਾ ਪਿਆ, ਆਸ 'ਚ ਨਹੀਂ ਸੁਣਿਆ ਹੋਣਾ ਕਿ ਜਿਨ੍ਹਾਂ ਦੇ ਜਨਮ ਦਿਨ ਮਨਾਉਣ ਵਾਸਤੇ ਔਰ ਸੁਪਰੀਮ ਕੋਰਟ ਤੱਕ ਕੇਸ ਲੜਨ ਵਾਸਤੇ ਜੇ ਵਕੀਲ ਕੀਤੇ ਜਾ ਰਹੇ, ਪੰਜਾਬ ਦੇ ਖਜ਼ਾਨੇ, ਪੰਜਾਬ ਦੇ ਲੋਕਾਂ ਦਾ ਪੈਸਾ ਕਿਸ ਤਰੀਕੇ ਨਾਲ ਲਟਾਇਆ ਜਾ ਰਿਹਾ, ਔਰ ਇਹ ਲੋਕ ਕੀ ਕਰ ਰਹੇ ਆ? ਵੱਡੇ ਵੱਡੇ ਡਾਕਟਰਾਂ ਕੋਲੋਂ, ਇੰਡਸਟਰੀਅਲਿਸਟ ਕੋਲੋਂ, ਪ੍ਰਾਪਰਟੀ ਡਿਵੈਲਪਰਸ ਕੋਲੋਂ ਫਰੌਤੀਆਂ ਲੈ ਰਹੇ। ਹੁਣ ਪਹਿਲਾਂ ਤੱਕ ਇੱਥੇ ਤੱਕ ਸੀਮਤ ਸੀ, ਅਤੇ ਇਹ ਵੀ ਆਈ ਆ ਗੱਲ ਕਿ ਬਾਹਰ ਟੈਰਰਿਸਟਾਂ ਨਾਲ ਮਿਲ ਕੇ ਵੀ ਇਹਨਾਂ ਨੇ ਦੇਸ਼ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਪੋਲੀਟੀਕਲ ਵਿਰੋਧੀ ਜਿਹੜਾ ਕੋਈ ਇਹਨਾਂ ਨੂੰ ਇਲੈਕਸ਼ਨ 'ਚ ਖਤਰਾ ਖੜਾ ਹੋ ਸਕਦਾ, ਹੁਣ ਉਹਨੂੰ ਸਫਾਈ ਕਰਨ ਦੀ ਤਿਆਰੀ ਕਰ ਲਈ ਹੈ ਮੈਂ ਸਮਝਦਾ। ਇਸ ਲਈ ਇਹ ਬਹੁਤ ਹੀ ਡੇਂਜਰਸ ਟ੍ਰੈਂਡ ਹੈ। ਜੇ ਇਹਦੇ ਖਿਲਾਫ਼ ਕਾਰਵਾਈ ਨਹੀਂ ਹੁੰਦੀ, ਇਹਨੂੰ ਇਮੀਜੀਏਟਲੀ ਅਰੈਸਟ ਕਰਕੇ ਸਾਰੀ ਗੱਲ ਦੀ ਸਹੀ ਜਾਂਚ ਨਹੀਂ ਹੁੰਦੀ, ਇਹ ਬੜਾ ਸਪਸ਼ਟ ਹੈ ਕਿ ਕਾਂਗਰਸ ਕਿਸ ਹੱਦ ਤੱਕ ਡਿੱਗ ਰਹੀ ਆ, ਪੰਜਾਬ ਦੇ ਹਾਲਾਤ ਖਰਾਬ। ਆਹ ਦੂਜਾ ਸਵਾਲ ਕਰ ਲਈ, ਪਹਿਲਾਂ ਆਹ ਮੁੱਦਾ ਮੁਕਾ ਲਈ। ਮੇਰਾ ਵੀਰ ਕੋਈ ਨਿੱਜੀ ਪਹਿਲੀ ਗੱਲ ਤਾਂ ਹੈ ਨਹੀਂ, ਤੇ ਜੇ ਨਿੱਜੀ ਤਕਰਾਰ ਹੈ ਤਾਂ ਮਤਲਬ ਤੁਸੀਂ ਜੋੜੀ ਮਰਜ਼ੀ ਗੋਲਾ ਮਰਜ਼ੀ ਜਿਹਨੂੰ ਮਰਜ਼ੀ ਗੋਲੀ ਮਾਰ ਦੂ। ਔਰ ਜਿਹੜਾ ਇਹ ਕਿਹੜਾ ਸਾਧ ਹੈ ਜਿੱਤੇ 10 ਪਰਚੇ ਦਰਜ ਹੈ, ਕਿਹੜਾ ਕਿੱਥੋਂ ਦਾ ਸਾਧ ਹੈ? ਹਰ ਤਰੀਕੇ ਦਾ ਤਾਂ ਉਹਦਾ ਪਰਚਾ ਦਰਜ ਹੈ। ਮਤਲਬ ਇਹ ਤਾਂ ਦੇਖੋ ਪੁਲਿਸ, ਆਹੀ ਅਫਸੋਸ ਹੈ ਕਿ ਪੁਲਿਸ ਮੈਰਿਟ 'ਤੇ ਕੰਮ ਕਰੇ, ਇਹ ਪੁਲਿਸ ਨਵੇਂ ਨਵੇਂ ਕੀ ਇਹ ਡਰਾਮੇ ਕਰਦੀ ਹੈ ਕਿਸੇ ਦੀ? ਦੇਖੋ ਹਰ ਬੰਦੇ ਦੀ ਜਾਨ ਦੀ ਇੱਕ ਕੀਮਤ ਹੈ। MLA ਸਾਹਿਬ ਦੇ ਘਰ ਦੇ ਬਾਹਰ ਹੋਣਾ, ਮੈਂ ਹਰਜੀਤ ਸਿੰਘ ਹੋਰਾਂ ਦੀ ਕਿਸੇ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ। ਸਾਡਾ MLA ਹੈ ਯਾਰ, ਉਹਦਾ ਪਿੰਡ ਹੈ, ਉਹਦੇ ਪਿੰਡ ਦੇ ਬਾਹਰ ਇਸ ਤਰ੍ਹਾਂ ਦਾ ਵਾਕਿਆ ਹੋ ਜਾਣਾ, ਉਹਦਾ ਬ੍ਰਦਰ ਉੱਥੇ ਸੀ ਕੱਲ੍ਹ, ਕਿਸੇ ਦੇ ਗੋਲੀ ਵੱਜ ਜਾਂਦੀ ਤਾਂ ਫਿਰ ਕੌਣ ਜ਼ਿੰਮੇਵਾਰ ਸੀ? ਔਰ ਇਹ ਗਿੱਲ ਸਾਹਿਬ ਵੀ ਇੱਥੇ ਬੈਠੇ ਆ, ਹਰ ਪੋਲੀਟੀਕਲ ਅਪੋਨੈਂਟ ਨੂੰ ਇਹਨਾਂ ਨੂੰ ਵੀ ਪਰਸਨਲ ਥਰੈਟ ਆਈ ਹੋਈ, ਕੰਪਲੇਂਟ ਵੀ ਕੀਤੀ ਹੋਈ ਥਾਣੇ, ਔਰ ਥਾਣੇ ਕੰਪਲੇਂਟ ਗਈ ਹੋਈ ਆ। ਮਗਰ ਹਰ ਤਰੀਕੇ ਦੇ ਹਥਕੰਡੇ ਅਪਣਾਏ ਜਾ ਰਹੇ ਆ ਕਿ ਪੋਲੀਟੀਕਲ ਵਿਰੋਧੀ ਜਿਹੜਾ ਕੋਈ ਲੜਾਈ ਦੇਣ ਜੋਗਾ ਜਾਂ ਜਿਹੜਾ ਕੋਈ ਸੱਚ ਦੱਸਣ ਜੋਗਾ ਉਹਨੂੰ ਚੁੱਪ ਕਰਾ ਦਿੱਤਾ ਜਾਵੇ। ਤੁਹਾਡੇ ਸਾਹਮਣੇ ਇੱਕ ਮਿੰਟ, ਲਾਸਟ ਗੱਲ, ਤੁਹਾਡੇ ਸਾਹਮਣੇ ਆ ਜਦ ਮੈਂ ਉਸ ਗੈਂਗਸਟਰ ਦੇ ਖਿਲਾਫ਼ ਬੋਲਿਆ ਸੀ ਫੇਸਬੁੱਕ 'ਤੇ, ਕੀ ਕੁਛ ਚੱਲਿਆ ਸੀ? ਅੱਜ ਤੱਕ ਉਹਦੇ 'ਚ ਕੁਛ ਹੋਇਆ? DGP ਸਾਹਿਬ ਨੇ ਤਾਂ ਉਹਨੂੰ ਕਲੀਨ ਚਿੱਟ ਦੇ ਦਿੱਤੀ ਆ।
इस तरह बिहेव करते जिवें डी जी पी साहब दे आपदे अपने पुत ने इस तरीके की मैं तो हैरानगी है मैनू इस गल ते दसो तप्पन जी तुसीं पुछियो मैं पुछ रहा सी कैप्टन अमरिंदर सिंह प्रगट सिंह ने कहा कि दो दिन पहले सुनील जाकर ते सुखजिंदर रंधावा ने कहा सीगा कि साडा अगला मुख्यमंत्री कैप्टन अमरिंदर सिंह है प्लीज देखो मैं सरदार प्रगट सिंह जी का इस गल का धन्यवाद करता है कि उन्होंने सच नूं कबूलिया कि जाखड़ साहब के कप्तान के नौ ते वोटा नहीं पैनी और ये गल किसे ना किसे जाखड़ साहब भी समझते मैं समझ एक तरीक नूं बजट सैशन की शुरुआत है बजट सैशन की शुरुआत बजट सैशन है कि सरकार का सरकार ने बजट पेश करना तो जाखड़ साहब ने तो धरना रख लिया उदन ही मतलब कि जिहड़ी बजट सैशन जे जाखड़ साहब खुश होंगे कांग्रेस सरकार की कार्रवाई नाल ते बजट सैशन च जाके जिहड़ा गवर्नर एड्रैस की प्रोढ़ता करते मगर उदन तो उन्होंने गवर्नर की घराओ रख लिया क्योंकि उन्होंने भी पता कि चार साल भी गप्पा नाल कटे है आ साल भी झूठ बोल के मारना इसलिए लोगों का ध्यान मैं भटका दा उत्थे अंदर जाए तो फायदा कोई नहीं ये तो असलीयत की गल नहीं तो तुम गल एक मिनट मेरी गल सुनो रूलिंग पार्टी का प्रधान होवे बजट रूलिंग पार्टी पेश कर रही है और उस बजट के दिन किसी रूलिंग पार्टी के प्रधान कांग्रेस का धरना रख लवे इतो ही स्पष्ट है कि उन्होंने आप दे बजट जिहड़ा गवर्नर एड्रैस है उसते भरोसा ही कोई सुर उठन लग गए यानी कि कांग्रेस नवजोत सिंह सिद्धू ने भी पोस्ट पाई कि शर्तां हुण फिर रखियां जाणगियां लेकिन हाँ जी शर्तां फिर नवीं मैं रखियां जाणगियां लेकिन मैं पुरानियां ते टल रहूंगा देखो कांग्रेस के अंदर केड़ी सौदेबाजी हो रही है नहीं हो रही है तो सौदे करन वाले ते सौदे ਸਿਰੇ ਚੜਾਉਣ ਵਾਲੇ ਉਹ ਦੱਸ ਸਕਦੇ ਮੈਂ ਤਾਂ ਉਹਦੇ ਬਾਰੇ ਕੁਝ ਨਹੀਂ ਕਰਾਉਣਾ ਟੈਸਟ ਕਰਾ ਲਿਆ ਸੁਖ ਸਰਕਾਰੀ ਹੋਣੀ ਫਿਰ ਕਰੋਨਾ ਪੋਜ਼ਿਟਿਵ ਆ ਗਿਆ ਪਿਛਲੀ ਵਾਰੀ ਤੁਹਾਡੇ ਕਾਫੀ ਮੈਂਬਰਾਂ ਨੂੰ ਬਜਟ ਨਹੀਂ ਜਾਣ ਦਿੱਤਾ ਉਹ ਇਹਨਾਂ ਦਾ ਵੇਖੋ ਮੈਨੂੰ ਤਾਂ ਕੋਈ ਭਰੋਸਾ ਨਹੀਂ ਜੀ ਹਾਂ ਡਾਕਟਰਾਂ ਤੇ ਮੈਨੂੰ ਭਰੋਸਾ ਮਗਰ ਡਾਕਟਰ ਜੇ ਆਪ ਦੀ ਮਰਜ਼ੀ ਨਾਲ ਕੋਈ ਫੈਸਲਾ ਕਰ ਸਕਣਗੇ ਉਹ ਤਾਂ ਕੰਮ ਬਹੁਤ ਚੰਗਾ ਕਰਦੇ ਮਗਰ ਸਰਕਾਰ ਤੇ ਕੋਈ ਭਰੋਸਾ ਨਹੀਂ ਜਿਹਨੂੰ ਨਹੀਂ ਅੰਦਰ ਵੜਨ ਦੇਣਾ ਉਹਦੀ ਕਰੋਨਾ ਰਿਪੋਰਟ ਪੋਜ਼ਿਟਿਵ ਕਰ ਦੇਣਗੇ ਜਿਹੜਾ ਉਹਨਾਂ ਨਾਲ ਰਲੇ ਉਹ ਨੈਗੇਟਿਵ ਹੋ ਜਾਣਗੇ ਤਾਂ ਅਸਲੀਅਤ ਦੀ ਗੱਲ ਆ ਮਗਰ ਮੈਂ ਟੈਸਟ ਤਾਂ ਜ਼ਰੂਰ ਦੇ ਕੇ ਆਇਆ ਹੁਣ ਦੇਖੋ ਕੀ ਬਣਦਾ ਪਤਾ ਲੱਗ ਤੁਸੀਂ ਕਿਹਾ ਜੀ ਮੁਖਤਾਰ ਅੰਸਾਰੀ ਵੱਲੋਂ ਕਿ ਪੰਜਾਬ ਸਰਕਾਰ ਨਹੀਂ ਭੇਜਣਾ ਚਾਹੁੰਦੀ ਤੁਹਾਨੂੰ ਵੀ ਲੱਗਦਾ 2022 ਨੂੰ ਯੂਜ਼ ਕਰਨਾ ਚਾਹੁੰਦੀ ਇਲੈਕਸ਼ਨ ਦੇ ਵਿੱਚ ਹੋਰ ਕੀ ਕਰਾਉਣਾ ਹੁਣ ਤੋਂ ਨੌ ਜਪਾਉਣਾ ਜਿਹੜਾ ਜੇ ਇਸ ਬੰਦੇ ਦੇ ਦੇਖੋ ਸਰਕਾਰ ਦੀ ਪ੍ਰਾਇਓਰਟੀਜ਼ ਦੀ ਮੈਂ ਗੱਲ ਕੀਤੀ ਆ ਸਰਕਾਰ ਦੀ ਪ੍ਰਾਇਓਰਟੀ ਵੇਖ ਲਓ ਐਸਸੀ ਸਕਾਲਰਸ਼ਿਪ ਤਾਂ ਦਿੰਦੇ ਨਹੀਂ ਉਹਦੇ ਲਈ ਕੋਈ ਵਕੀਲ ਜਿੱਥੇ ਕੋਈ ਪੰਜਾਬ ਦੇ ਪਾਣੀਆਂ ਦਾ ਮੁੱਦਾ ਪੰਜਾਬ ਦੀ ਹੋਰ ਕਿਸੇ ਗੱਲ ਦਾ ਮੁੱਦਾ ਉਹਨਾਂ ਉਸ ਲਈ ਤਾਂ ਵਕੀਲ ਇਹਨਾਂ ਕੋਲ ਕਹਿੰਦੇ ਨਹੀਂ ਜੀ ਸਾਡਾ ਖਜ਼ਾਨਾ ਖਾਲੀ ਅਤੇ ਜੇ ਕੋਈ ਵੱਡਾ ਗੈਂਗਸਟਰ ਹੋਵੇ ਉਹਦੇ ਪਿੱਛੇ ਤਾਂ ਸੁਪਰੀਮ ਕੋਰਟ ਤੱਕ ਟਿੱਲ ਦਾ ਜ਼ੋਰ ਲਾ ਜਾਂਦੇ ਅਤੇ ਦੇਖੋ ਇੱਕ ਸਰਕਾਰ ਉਹ ਵੀ ਚੁਣੀ ਹੋਈ ਸਰਕਾਰ ਹੈ ਜਿਹੜੀ ਮੰਗ ਰਹੀ ਹੈ ਇੱਥੇ ਵੀ ਚੁਣੀ ਹੋਈ ਸਰਕਾਰ ਹੈ ਅਤੇ ਜਿੰਨੇ ਪਰਚੇ ਉੱਥੇ ਦਰਜ ਆ ਉਦੋਂ ਤਾਂ ਇੱਕ ਮਾਮੂਲੀ ਜਿਹਾ ਪਰਚਾ ਇੱਥੇ ਦਰਜ ਆ ਮਗਰ ਨਹੀਂ ਦੇ ਰਹੇ ਕੀ ਕਰਨਾ ਹੁਣ ਉੱਥੋਂ ਤੋਂ ਕੀ ਕਰਾਉਣਾ ਉਹ ਤੋਂ ਇਹਨਾਂ ਨੇ ਸੁਭਾਵਿਕ ਹੈ ਕੁਛ ਕਰਾਉਣਾ ਹੀ ਹੈ ਐਵੇਂ ਤਾਂ ਨਹੀਂ ਰੱਖਿਆ ਉਹਨੂੰ ਜਿਹੜਾ ਉਹ ਸਟੇਟ ਗੈਸਟ ਬਣਾਇਆ ਹੋਇਆ ਇਹਨਾਂ ਨੇ ਇਹ ਬੜਾ ਸਾਫ਼ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਇਹ ਇਹੋ ਜਿਹੇ ਸਟੇਟ ਗੈਸਟ ਬਣਾਏ ਜਿਹੜੇ 8-10 ਇਹਨਾਂ ਨੇ ਬਣਾਏ ਹੋਏ ਹਨ ਦਿੱਲੀ ਪੁਲਿਸ ਨੂੰ ਵਾਂਟਡ ਹੀ ਲੱਖਾਂ ਸਜਾਣਾ ਪਰ ਪੰਜਾਬ 'ਚ ਆ ਕੇ ਰੈਲੀ ਕਰਕੇ ਗਿਆ ਪੰਜਾਬ ਪੁਲਿਸ ਵੱਲੋਂ ਪੂਰੀ ਸੁਰੱਖਿਆ ਦਿੱਤੀ ਗਈ ਉਹਨੂੰ ਉਹ ਯਾਰ ਮੈਂ ਅੱਗੇ ਕੀ ਬੇਨਤੀ ਕਰ ਰਿਹਾ ਦੇਖੋ ਤੁਸੀਂ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਕਰ ਰਹੇ ਹੋ ਮੈਂ ਇੱਕ ਵਿਅਕਤੀ ਵਿਸ਼ੇਸ਼ ਨੂੰ ਛੱਡ ਕੇ ਮੈਂ ਲੰਮੀ ਚੌੜੀ ਲਿਸਟ ਦੀ ਗੱਲ ਕਰ ਰਿਹਾ ਕਿ ਪੰਜਾਬ ਦੇ ਹਾਲਾਤ ਜਦ ਵਿਗੜ ਰਹੇ ਆ ਜਦ ਇੱਥੇ ਫਿਰ ਕੋਈ ਚੰਗਾ ਡਾਕਟਰ ਨਹੀਂ ਰਹਿਣਾ ਕੋਈ ਚੰਗਾ ਵਕੀਲ ਨਹੀਂ ਰਹਿਣਾ ਕੋਈ ਚੰਗਾ ਇੰਡਸਟਰੀਅਲਿਸਟ ਨਹੀਂ ਰਹਿਣਾ ਕੋਈ ਚੰਗਾ ਵਪਾਰੀ ਨਹੀਂ ਰਹਿਣਾ ਜਦ ਉਹਨੂੰ ਰੋਜ਼ ਤਾਂ ਇਹੀ ਡਰ ਹੋਣਾ ਕਿ ਸਰਕਾਰ ਪੇਟਰਨਾਈਜ਼ ਕਿਹਨਾਂ ਨੂੰ ਕਰ ਰਹੀ ਆ ਜਿਨ੍ਹਾਂ ਲਈ 50-50 ਲੱਖ ਦਾ ਸਰਕਾਰੀ ਖਜ਼ਾਨਾ ਲੁਟਾਇਆ ਜਾ ਰਿਹਾ ਉਹਨਾਂ ਲਈ ਵਕੀਲ ਕੀਤਾ ਜਾ ਰਿਹਾ ਉਹਨਾਂ ਨੂੰ ਸਟੇਟ ਗੈਸਟ ਬਣਾਇਆ ਪੰਜਾਬ ਦਾ ਅਤੇ ਲਾਅ ਐਂਡ ਆਰਡਰ ਫਿਰ ਬਚੂ ਕਿਵੇਂ ਅੱਜ ਤੱਕ ਕਿਉਂ ਨਹੀਂ ਜੇਲ੍ਹਾਂ 'ਚ ਜੈਮਰ ਲੱਗੇ ਜੈਮਰ ਇਸੇ ਲਈ ਨਹੀਂ ਲੱਗ ਰਹੇ ਕਿਉਂਕਿ ਫਿਰ ਇਹਨਾਂ ਦੇ ਤਾਂ ਜਿਹੜਾ ਫਰੌਤੀ ਦਾ ਕੰਮ ਹੈ ਡਕੈਤੀ ਦਾ ਕੰਮ ਹੈ ਮਰਡਰ ਦਾ ਕੰਮ ਆ ਸਾਰਾ ਰੁਕ ਜਾਣਾ ਕਿੰਨੇ ਸਾਲਾਂ ਤੋਂ ਤੁਹਾਨੂੰ ਕਹਿ ਰਹੇ ਸੀ ਜੈਮਰ ਲੱਗ ਰਹੇ ਲੱਗ ਗਏ ਫਿਰ ਜੈਮਰ ਦੇਖੋ ਅਸੀਂ ਅੱਜ ਤਾਂ ਕਿਉਂਕਿ ਮੇਰਾ ਫਰਜ਼ ਬਣਦਾ ਸੀ ਪੁਲ ਐਸ ਐਸ ਪੀ ਸਾਹਿਬ ਨੇ ਮੈਂ ਆਪ ਗੱਲ ਕੀਤੀ ਐਸ ਐਸ ਪੀ ਸਾਹਿਬ ਨੇ ਮੈਨੂੰ ਅਸ਼ੋਰ ਕੀਤਾ ਕਿ ਵੀ ਵਿਲ ਟੇਕ ਐਕਸ਼ਨ ਮਗਰ 72 ਘੰਟੇ ਹੋਣ ਨੂੰ ਆਇਆ ਕੋਈ ਐਕਸ਼ਨ ਨਹੀਂ ਕੱਲ੍ਹ ਇਹ ਨਾ ਹੋਵੇ ਕਿ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਜਾਵੇ ਕਿਸੇ ਦਾ
ਉਹਦੇ ਲਈ ਸਿੱਧੇ ਤੇ ਸਿੱਧੇ ਕਾਂਗਰਸ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ। ਔਰ ਮੈਂ ਆਸ ਕਰਦਾ ਉਮੀਦ ਕਰਦਾ ਕਿ ਇਹ ਜਿਹਾ ਹਾਲਾਤ ਉਹ ਨਹੀਂ ਪੈਦਾ ਹੋਣ ਦੇ। ਬੇਟਾ ਜੀ ਗੈਂਗਸਟਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ, ਪਹਿਲੇ ਕੋਈ ਵੀ ਵਾਰਦਾਤ ਕੀਤੀ ਜਾਂਦੀ ਹੈ ਮੁੜ ਕੇ ਸੋਸ਼ਲ ਮੀਡੀਆ ਤੇ ਸ਼ਰੇਆਮ ਕਿਹਾ ਜਾਂਦਾ ਹੈ ਕਿ ਇਹ ਕੰਮ ਮੈਂ ਕੀਤਾ, ਕਿ ਡਰ ਨਹੀਂ ਰਹਿ ਗਿਆ ਜਾਂ ਫਿਰ ਸਰਕਾਰਾਂ ਵੀ ਮਿਲੀਆਂ ਜਾਂ ਪੁਲਿਸ ਪ੍ਰਸ਼ਾਸਨ ਵੀ ਮਿਲਿਆ? ਸਰਕਾਰ ਦੀ ਸਰਪ੍ਰਸਤੀ ਹੇਠ ਹੋ ਰਿਹਾ। ਕਈ ਗੈਂਗਸਟਰ ਵੱਡੇ ਵੱਡੇ ਨਾਮੀ, ਉਹਨਾਂ ਲਈ ਸੇਫ ਹੇਵਨ ਪੰਜਾਬ ਦੀ ਸਰਕਾਰ ਨੇ ਉਹਨਾਂ ਨੂੰ ਪ੍ਰੋਵਾਈਡ ਕੀਤਾ। ਇਹ ਅਸਲੀਅਤ ਦੀ ਗੱਲ। ਤੁਸੀਂ ਵੀ ਬੁਲਟ ਪਰੂਫ ਪਾ ਕੇ ਰੱਖਿਆ ਕਰੋ, ਕੋਈ ਪਤਾ ਨਹੀਂ ਕਦੋਂ ਕਿੱਧਰੋਂ ਗੋਲੀ ਆ ਸਕਦੀ। ਪੁੱਠੇ ਪਾਠੇ ਸਵਾਲ ਕਰੋਗੇ, ਕਦੇ ਵੀ ਚਿੱਠੀ ਆ ਜਾਣੀ ਹੈ, ਮੈਂ ਤੁਹਾਨੂੰ ਦੱਸਾਂ। ਫਿਰ ਨਾ ਆਖਿਓ ਕਿ ਸਾਨੂੰ ਵੀ ਆ ਗਈ। ਅਸੀਂ ਤਾਂ ਪਹਿਲਾਂ ਵੀ ਨਹੀਂ ਚੁੱਪ ਹੋਏ ਸੀ ਜੀ। ਔਰ ਸੁਭਾਵਿਕ ਹੈ, ਜੇ ਇਹੋ ਜਿਹੇ ਹਾਲਾਤ ਪੰਜਾਬ ਦੇ ਵਿਗਾੜਦੇ ਰਹੇ, ਅਸੀਂ ਤਾਂ ਬੋਲਾਂਗੇ, ਸ਼ਰਿਆਂ ਬੋਲਾਂਗੇ। ਮੈਂ ਤਾਂ ਅੱਜ ਵੀ ਬੋਲਿਆ, ਮੈਨੂੰ ਪਤਾ ਮੈਂ ਅੱਜ ਬੋਲਿਆ, ਸ਼ਾਮ ਤੱਕ ਮੇਰਾ ਨੰਬਰ ਵੀ ਲਾਇਆ ਹੋਣਾ। ਮਗਰ ਜੋ ਅਸਲੀਅਤ ਦੀ ਗੱਲ ਹੈ, ਪੰਜਾਬ ਨੂੰ ਥੋੜ੍ਹੀ, ਪੰਜਾਬ 'ਚ ਅੱਜ ਹਾਲਾਤ ਵੇਖ ਲਓ ਕੀ ਬਣ ਗਏ ਆ। ਡਸ ਐਨੀ ਇੰਡਸਟਰੀ ਵਾਂਟ ਟੂ ਇਨਵੈਸਟ ਇਨ ਪੰਜਾਬ? ਨੋ। ਪੰਜਾਬ ਤਾਂ ਕੋਈ ਮਤਲਬ ਉਹ ਸਮਝਦੇ ਕਿ ਪੰਜਾਬ 'ਚ ਲੋਲੈਸਨੈਸ, ਇਕੱਲੀ ਲੋਲੈਸਨੈਸ ਹੀ ਆ। ਸਰ ਤੁਹਾਡੀ ਸਰਕਾਰ ਵੇਲੇ ਕਾਂਗਰਸ ਵੱਲੋਂ ਬਹੁਤ ਸਾਰੇ ਮਾਫੀਆ ਦੇ ਨਾਮ ਲਏ ਜਾਂਦੇ ਸੀ, ਤੁਹਾਨੂੰ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਾਫੀਆ ਕੰਮ ਨਹੀਂ ਕਰ ਰਿਹਾ? ਨਹੀਂ, ਕਾਂਗਰਸ ਤਾਂ ਲੈਂਦੀ ਸੀ ਇਕੱਲਾ ਆਪਦਾ ਇੱਕ ਸਿਆਸੀ ਸਟੰਟ ਵਾਸਤੇ। ਅਸਲ ਮਾਫੀਆ ਤਾਂ ਤੁਸੀਂ ਮੈਨੂੰ ਕੀ ਪੁੱਛ ਰਹੇ ਹੋ? ਉਹਨਾਂ ਦੇ MLA ਦੱਸ ਰਹੇ? ਮੈਂ ਤਾਂ ਦੱਸਾਂ ਨਾ, ਮੈਨੂੰ ਦੱਸਣ ਦੀ ਲੋੜ ਤਾਂ ਹੋਵੇ ਜੇ ਉਹਨਾਂ ਦੇ MLA ਜੋ ਨਾ ਕਹਿ ਰਹੇ ਹੋਣ ਕਿ ਨਹੀਂ ਆ, ਉਹਨਾਂ ਦੇ ਆਪਣੇ MLA ਦੱਸੀ ਜਾਂਦੇ। ਇੱਕ ਮੈਂ ਤੁਹਾਨੂੰ ਵਾਰ ਵਾਰ, ਤੁਸੀਂ ਨਾ ਸ਼ਾਇਦ ਗੱਲ ਦੀ ਗੰਭੀਰਤਾ ਨੂੰ ਨਹੀਂ ਲੈ ਰਹੇ। ਅੱਜ ਦਿਸ ਇਸ਼ੂ ਇਜ਼ ਨੋਟ ਅਬਾਊਟ, ਕਿਉਂਕਿ ਆਪਾਂ ਬਹੁਤ ਰੱਬ ਦੀ ਕਿਰਪਾ ਸਦਾ ਰਹੇ, ਤੁਸੀਂ ਕਿਸੇ ਨੀਅਰ ਐਂਡ ਡੇਅਰ ਵਨ ਨੂੰ, ਕਿਸੇ ਨਜ਼ਦੀਕੀ ਨੂੰ ਇਹੋ ਜਿਹੇ ਹਾਲਾਤ 'ਚ ਗਵਾਇਆ ਨਹੀਂ ਆ। ਜਿਨ੍ਹਾਂ ਨੇ ਆਪਦੇ ਨਜ਼ਦੀਕੀ ਗਵਾਏ ਆ, ਤੁਹਾਨੂੰ ਯਾਦ ਹੋਣਾ ਇੱਕ ਜੈਤੋ 'ਚ ਇੱਕ ਸ਼ੈਲਰ ਮਾਲਕ, ਉਹਦੇ ਸ਼ੈਲਰ ਐਂਟਰ ਕਰਨ ਤੋਂ ਬਾਅਦ ਸ਼ਰੇਆਮ ਉਹਨੂੰ ਗੋਲੀਆਂ ਮਾਰੀਆਂ ਸੀ ਅਤੇ ਗੈਂਗਸਟਰ ਨੇ ਫੇਸਬੁੱਕ ਪੇਜ 'ਤੇ ਕਲੇਮ ਕੀਤਾ ਸੀ। ਇਸੇ ਤਰ੍ਹਾਂ ਸਾਡੇ ਗੁਰਦਾਸਪੁਰ 'ਚ ਸਾਡਾ ਸਰਪੰਚ ਮਾਰਿਆ ਗਿਆ ਸੀ ਔਰ ਸ਼ਰੇਆਮ ਉਹਦਾ ਕਲੇਮ ਹੋਇਆ ਸੀ। ਇਸੇ ਤਰ੍ਹਾਂ ਉਹ ਗੁਰਲਾਲ ਮੁੰਡਾ, ਭਾਵੇਂ ਉਹ ਕਾਂਗਰਸੀ ਆ, ਹੈ ਤਾਂ ਕਿਸੇ ਦਾ ਪੁੱਤ ਨਾ, ਕੀ ਹਾਲਾਤ ਹੈ ਮੈਨੂੰ ਨਹੀਂ ਪਤਾ, ਮਾਰਿਆ ਗਿਆ ਦਿਨ ਦਿਹਾੜੇ ਮਾਰਿਆ ਗਿਆ ਔਰ ਕਲੇਮ ਕੀਤਾ ਗਿਆ ਅਗਲੇ ਦਿਨ ਫੇਸਬੁੱਕ ਪੋਸਟ 'ਤੇ। ਅੱਜ ਇਹਨਾਂ 'ਤੇ ਅਟੈਕ ਹੋਇਆ ਔਰ ਅਟੈਕ ਕਰਨ ਵਾਲੇ ਹਲੇ ਵੀ ਕਾਂਗਰਸ ਉਹਨਾਂ ਨੂੰ ਬਚਾਉਣ 'ਤੇ, ਜਦ ਇਹ ਜੇ ਹਲੇ ਕਿੰਨੇ ਹੋਰ ਹੋਣੇ, ਜਿਨ੍ਹਾਂ ਡਾਕਟਰਾਂ ਨੂੰ, ਪ੍ਰਾਪਰਟੀ ਡਿਵੈਲਪਰਸ ਨੂੰ, ਬਿਜ਼ਨਸਮੈਨ ਨੂੰ ਫਰੋਤੀਆਂ ਦੇ ਫੋਨ ਆਏ ਹੋਣੇ, ਮਗਰ ਉਹ ਪੁਲਿਸ 'ਤੇ ਭਰੋਸਾ ਗਵਾ ਬੈਠੇ ਆ। ਉਹ ਕਹਿੰਦੇ ਪੁਲਿਸ ਨੂੰ ਦੱਸੋਗੇ ਤਾਂ ਜਾਣ ਜਾਊਗੀ। ਸੋ ਬੈਸਟ ਇਜ਼ ਕਿ ਤੁਸੀਂ ਫਰੋਤੀ ਦੇ ਦਿਓ, ਚੁੱਪ ਕਰਕੇ ਦੇ ਦਿਓ, ਆਪਦੀ ਜਾਨ ਬਚਾ ਲਓ। ਇਹੋ ਜਿਹੇ ਹਾਲਾਤ ਸਾਨੂੰ ਲੋਕ ਆ ਕੇ ਰੋਜ਼ ਲੋਕ ਦੱਸ ਰਹੇ। ਕੁਛ ਨਹੀਂ ਹੈ, ਸਿਲੰਡਰਾਂ ਦੇ ਰੇਟ ਕੱਲ੍ਹ 25 ਰੁਪਏ ਸਿਲੰਡਰ ਦਾ ਰੇਟ ਵਧਿਆ, ਪੈਟਰੋਲ ਡੀਜ਼ਲ ਦੇ ਰੇਟ? ਦੇਖੋ ਇਹ ਤਾਂ ਬਿਲਕੁਲ ਸਪਸ਼ਟ ਹੈ, ਸਰਕਾਰ ਉਹਦੇ 'ਚ ਪੂਰਾ ਭਾਈਚਾਰੇ ਵਾਲਾ ਰੋਲ, ਭਾਈਚਾਰੇ ਵਾਲਾ ਰੋਲ ਨਿਭਾ ਰਹੀ ਹੈ। ਜਦੋਂ ਡੀਜ਼ਲ ਪੈਟਰੋਲ 'ਤੇ ਇੱਕ ਵੈਟ ਲੱਗਦਾ ਔਰ ਸੂਬਾ ਸਰਕਾਰ ਸਭ ਤੋਂ ਵੱਧ ਵੈਟ ਪੈਟਰੋਲ 'ਤੇ ਅਤੇ ਡੀਜ਼ਲ 'ਤੇ ਲਾ ਰਹੀ ਹੈ, ਜਦੇ ਰੌਲਾ ਪਾਉਂਦੇ ਆ ਕਿ ਡੀਜ਼ਲ ਪੈਟਰੋਲ ਦੇ ਭਾਅ ਘਟਣੇ ਚਾਹੀਦੇ, ਤੁਸੀਂ ਆਪਦਾ ਵੈਟ ਕਿਉਂ ਨਹੀਂ ਘਟਾਉਂਦੇ? ਉਹਦਾ ਕਾਰਨ ਸਿਰਫ ਇਹ ਹੈ, ਕਿਉਂਕਿ ਜਦ ਰੇਟ ਵੱਧਦਾ ਉਸੇ ਹਿਸਾਬ ਨਾਲ ਇਹਨਾਂ ਨੂੰ ਵੱਧ ਵੈਟ ਕਲੈਕਟ ਹੁੰਦਾ। ਇਸ ਲਈ ਸਭ ਤੋਂ ਵੱਡੀ ਕਮਾਈ ਜੇ ਪੰਜਾਬ ਸਰਕਾਰ ਦੀ ਗੱਲ ਕਰ ਲਓ, ਆਪਦੀਆਂ ਤਾਂ ਉਹਨਾਂ ਦੀ ਪ੍ਰਾਪਤੀ ਕੋਈ ਨਹੀਂ, ਮਗਰ ਲੋਕਾਂ 'ਤੇ ਬੋਝ ਪਾ ਕੇ ਡੀਜ਼ਲ ਪੈਟਰੋਲ ਦਾ ਸਭ ਤੋਂ ਵੱਡੀ ਕਮਾਈ ਇਹਨਾਂ ਨੂੰ ਵੈਟ ਦੇ ਥਰੂ ਹੋ ਰਹੀ ਹੈ। ਇਸ ਲਈ ਇਹਨਾਂ ਨੇ ਕੀ ਬੋਲਿਆ ਤਾਂ ਬੜੇ ਖੁਸ਼ ਹੈ, ਸੈਂਟਰ ਨੂੰ ਔਪਚਾਰਿਕ ਤੌਰ 'ਤੇ ਗਾਲਾਂ ਕੱਢ ਦਿੰਦੇ, ਅੰਦਰੋਂ ਬੜੇ ਖੁਸ਼ ਹੈ ਕਿ ਰੇਟ ਭਾਵੇਂ ਹੋਰ ਵਧਾ ਦੇ, ਕਿਉਂਕਿ ਜੇ 100 ਰੁਪਏ ਰੇਟ ਹੋਊਗਾ ਉਸ ਹਿਸਾਬ ਨਾਲ ਇਹਨਾਂ ਨੂੰ ਵੈਟ ਉਨਾ ਵੱਧ ਆਊਗਾ। ਜਿਸ ਦਿਨ 110 ਹੋ ਗਿਆ ਉਸ ਹਿਸਾਬ ਨਾਲ ਵੈਟ ਦੀ ਕਲੈਕਸ਼ਨ ਹੋਰ ਵਧੂਗੀ, ਜਿਵੇਂ ਜਿਵੇਂ ਰੇਟ ਘਟੂਗਾ ਉਸ ਤਰ੍ਹਾਂ ਵੈਟ ਦੀ ਕਲੈਕਸ਼ਨ ਘਟੂਗੀ। ਇਸ ਲਈ ਨੁਕਸਾਨ ਤਾਂ ਸੂਬਾ ਸਰਕਾਰ ਨੂੰ ਹੁਣ। ਸ਼ਵੇਤ ਮਲਿਕ ਜੀ ਨੂੰ ਸ਼ਾਇਦ ਕੋਈ ਪੁੱਛਦਾ ਨਹੀਂ ਸੀ ਤਾਂ ਉਹ ਕਹਿਤਾ ਉਹਨਾਂ ਦੀ, ਮਗਰ ਉਹਨਾਂ ਦੇ ਜਿਹੜੇ ਆਕਾ ਨੇ ਦਿੱਲੀ ਬੈਠੇ ਉਹਨਾਂ ਨੇ ਬਣਾਇਆ ਸੀ, ਉਹਨਾਂ ਨੇ ਵਾਅਦਾ ਕੀਤਾ ਸੀ, ਉਹਨਾਂ ਦੇ ਭਾਸ਼ਣ ਵੀ ਤੁਰੇ ਫਿਰਦੇ। ਉਹ ਇੱਕ ਮੈਂ ਗੱਲ ਦੱਸਾਂ, ਸ਼ਵੇਤ ਮਲਿਕ ਜੀ ਵਿਚਾਰਿਆਂ ਨੂੰ ਕੀ ਵੱਧ ਘੱਟ ਬੋਲ ਕੇ ਫਾਇਦਾ, ਉਹਨਾਂ ਨੂੰ ਕੌਣ ਧਿਆਨ, ਉਹਨਾਂ ਦਾ ਘੱਟ ਹੀ ਪੁੱਛਦੇ ਭੱਜਦੇ। ਆਪਾਂ ਨੇ ਉੱਤੇ ਥੋੜ੍ਹਾ ਵਜ਼ਨ ਬਣਾਉਂਦੇ, ਉੱਤੇ ਤਾਂ ਕੰਮ ਠੀਕ ਠਾਕ ਹੀ ਹੈ, ਤੁਹਾਨੂੰ ਪਤਾ ਉਹ ਆਪਦਿਆਂ ਨੂੰ ਉਹ ਪੁੱਛਦੇ ਜੀ ਕਿਸੇ ਨੂੰ।
ਜਿਹੜੇ ਦਿੱਲੀ ਬੈਠੇ ਹੁਣ ਬਣਾ ਦਿਓਗੇ ਤੁਸੀਂ ਖਬਰ ਸ਼ਵੇਤ ਬੰਦਾ ਇਹਦਾ ਹੀ ਲੀਡਰ ਹੈ ਇੱਥੋਂ ਦਾ ਹੀ ਲੀਡਰ ਹੈ ਤੁਸੀਂ ਦੋ ਚਾਰ ਦਾ ਲੀਡਰ ਹੈ ਫੋਨ ਕਰ ਲਓ ਉਹਨੇ ਆਪ ਹੀ ਦੱਸ ਦੇਣਾ ਉਹ ਵੀ ਖੁਸ਼ ਹੋ ਜਾਂਦਾ ਜੇ ਉਹਦੀ ਫੋਟੋ ਲੱਗ ਜੇ ਮੇਰੇ ਵਾਂਗੂ ਉਹਨੇ ਆਪ ਹੀ ਦੱਸ ਦੇਣਾ ਮੈਂ ਹੀ ਮੰਗੀ ਹਾਂਜੀ ਸ਼ਹਿਰੀ ਹਲਕੇ ਦਾ ਚੈੱਕ ਦੇਵਾਂਗੇ ਸਿੱਧੇ ਉੱਥੇ ਦੇਵਾਂਗੇ ਪਿੱਛੇ ਐਵੇਂ ਵਿਚੋਲੀਆ ਕੋਈ ਖਾ ਜੇ ਤੇ ਫਿਰ ਥੋੜ੍ਹੀ ਸਾਡੀ ਜ਼ਿੰਮੇਵਾਰੀ ਥੋੜ੍ਹੀ ਹੋਊ ਥੈਂਕ ਯੂ